हाँ जी किसान वीरों, ट्रैक्टर फैन क्लब ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਦਿੱਤੇ ਘੰਟੇ ਦੇ ਬਟਨ ਉੱਪਰ ਕਲਿੱਕ ਕਰ ਲਓ ਜੀ, ਤਾਂ ਕਿ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਫੋਨ ਵਿੱਚ ਹੋਵੇ। ਤੇ ਜੀ ਆਪਣਾ ਹੈਲਪਲਾਈਨ ਨੰਬਰ ਕਰੋ ਨੋਟ 90411 25422। ਜੇਕਰ ਤੁਸੀਂ ਕੋਈ ਵੀ ਮਸ਼ੀਨਰੀ ਜਾਂ ਖੇਤੀ ਦਾ ਕੋਈ ਵੀ ਸਮਾਨ ਜਾਂ ਕੋਈ ਹੋਰ ਚੀਜ਼ ਸੇਲ ਕਰਨੀ ਹੋਵੇ ਤਾਂ ਉਸ ਦੀਆਂ 2-4 ਫੋਟੋਆਂ ਤੇ ਉਸ ਬਾਰੇ ਬਣਦੀ ਜਾਣਕਾਰੀ ਸਾਨੂੰ ਸਾਡੇ ਇਸ ਨੰਬਰ ਤੇ WhatsApp ਕਰ ਸਕਦੇ ਹੋ। ਤੇ ਤੁਹਾਡੇ ਐਡ ਬਿਲਕੁਲ ਫ੍ਰੀ ਦੇ ਵਿੱਚ ਲਾਈ ਜਾਵੇਗੀ, ਇਸ ਦਾ ਤੁਹਾਡੇ ਤੋਂ ਕੋਈ ਵੀ ਪੈਸਾ ਨਹੀਂ ਲਿਆ ਜਾਵੇਗਾ। Subscribe now and press the bell icon. ਧੀਮਾਨ 2006 ਮਾਡਲ ਕੰਬਾਈਨ ਤੇ ਡਿਸਪੋਜ਼ਲ ਇੰਜਨ ਦੇ ਨਾਲ ਹੈ। ਸਾਰੀ ਕੰਬਾਈਨ ਓਰੀਜਨਲ ਹੈ, ਕੰਡੀਸ਼ਨ ਦੇ ਵਿੱਚ ਖੜੀ ਹੈ। 50-60 ਪੈਸੇ ਕੰਬਾਈਨ ਦੇ ਟਾਇਰ ਨੇ ਤੇ ਪੰਜਾਬ ਨੰਬਰ ਕੰਬਾਈਨ ਹੈ। ਤੇ ਬਾਈ ਵੱਲੋਂ ਇਸ ਕੰਬਾਈਨ ਦਾ ਰੇਟ ਰੱਖਿਆ 5,50,000, ਬਾਕੀ ਮੌਕੇ ਤੇ ਲੈਸ ਜਾਊਗਾ। ਤੇ ਮਾਲਕ ਵੀਰ ਦਾ ਕੰਟੈਕਟ ਨੰਬਰ 99-152 78-183 99-152 78-183। johan985 2015 ਮਾਡਲ ਕੰਬਾਈਨ ਹੈ ਤੇ ਪੇਟੀ ਬੰਦ ਇੰਜਨ ਹੈ, ਪ੍ਰੀਤ ਇੰਜਨ ਹੈ। ਤੇ 60-70 ਪੈਸੇ ਕੰਬਾਈਨ ਦੇ ਨਾਲ ਦੇ ਟਾਇਰ ਨੇ ਤੇ ਪੰਜਾਬ ਨੰਬਰ ਤੇ ਕੰਬਾਈਨ ਸੁਨਾਮ ਏਰੀਏ ਦੇ ਵਿੱਚ ਖੜੇ ਤੇ ਬਾਈ ਦਾ ਕੰਟੈਕਟ ਨੰਬਰ 25207 99-150 25207। ਤੁਸੀਂ ਇਸ ਨੰਬਰ ਤੇ ਕਾਲ ਕਰਕੇ ਮਾਲਕ ਵੀਰ ਤੋਂ ਇਸ ਕੰਬਾਈਨ ਦਾ ਪ੍ਰਾਈਸ ਤੇ ਇਸ ਕੰਬਾਈਨ ਬਾਰੇ ਬਣਦੀ ਹੋਰ ਜਾਣਕਾਰੀ ਲੈ ਸਕਦੇ ਹੋ। ਦਲੀਪ 930 2021 ਮਾਡਲ ਕੰਬਾਈਨ ਹੈ ਤੇ ਬਿਲਕੁਲ ਨਿਊ ਕੰਬਾਈਨ ਹੈ। ਡਿਸਪੋਜ਼ਲ ਇੰਜਨ ਕੰਬਾਈਨ ਦੇ ਉੱਪਰ ਲਾ ਲਈ ਨਾ ਤੇ ਕੰਬਾਈਨ ਲੁਧਿਆਣਾ ਏਰੀਏ ਦੇ ਵਿੱਚ ਖੜੀ ਹੈ। ਤੇ ਮਾਲਕ ਵੀਰ ਦਾ ਕੰਟੈਕਟ ਨੰਬਰ 98-157 03684 98-157 03684। ਤੁਸੀਂ ਇਸ ਨੰਬਰ ਤੇ ਕਾਲ ਕਰਕੇ ਮਾਲਕ ਵੀਰ ਤੋਂ ਇਸ ਕੰਬਾਈਨ ਦਾ ਪ੍ਰਾਈਸ ਤੇ ਇਸ ਕੰਬਾਈਨ ਬਾਰੇ ਬਣਦੀ ਹੋਰ ਜਾਣਕਾਰੀ ਲੈ ਸਕਦੇ ਹੋ। ਵਿਸ਼ਾਲ 435 2013 ਮਾਡਲ ਕੰਬਾਈਨ ਤੇ ਆਲ ਓਰੀਜਨਲ ਹੈ। 80-85 ਪੈਸੇ ਕੰਬਾਈਨ ਦੇ ਕੰਡੀਸ਼ਨ ਪਈ ਤੇ 70-75 ਪੈਸੇ ਕੰਬਾਈਨ ਦੇ ਨਾਲ ਦੇ ਟਾਇਰ ਨੇ ਤੇ ਕੰਬਾਈਨ ਬਰਨਾਲਾ ਏਰੀਏ ਦੇ ਵਿੱਚ ਖੜਿਆ ਪੰਜਾਬ ਨੰਬਰ ਕੰਬਾਈਨ ਤੇ ਬਾਈ ਵੱਲੋਂ ਇਸ ਕੰਬਾਈਨ ਦਾ ਰੇਟ ਰੱਖਿਆ ਗਿਆ 13,90,000, ਬਾਕੀ ਮੌਕੇ ਤੇ ਲੈਸ ਜਾਊਗਾ। ਤੇ ਮਾਲਕ ਵੀਰ ਦਾ ਕੰਟੈਕਟ ਨੰਬਰ ਜੋ ਕਿ ਸਕਰੀਨ ਦੇ ਉੱਪਰ ਸ਼ੋ ਰਿਹਾ ਹੈ, ਤੁਸੀਂ ਇਸ ਨੰਬਰ ਤੇ ਕਾਲ ਕਰਕੇ ਮਾਲਕ ਵੀਰ ਤੋਂ ਇਹ ਕੰਬਾਈਨ ਖਰੀਦ ਸਕਦੇ ਹੋ। ਫਰੈਂਡਸ 1999 ਮਾਡਲ ਕੰਬਾਈਨ ਹੈ ਤੇ ਸਾਰੀ ਕੰਬਾਈਨ ਨੂੰ ਦੁਆਰਾ ਰੰਗ ਕੀਤਾ ਹੋਇਆ। ਪੇਟੀ ਬੰਦ ਇੰਜਨ ਕੰਬਾਈਨ ਦੇ ਉੱਪਰ ਤੇ ਪੰਜਾਬ ਨੰਬਰ ਹੈ। 40-45 ਪੈਸੇ ਕੰਬਾਈਨ ਦੇ ਟਾਇਰ ਨੇ ਸਾਰੇ ਤੇ ਬਾਈ ਵੱਲੋਂ ਇਸ ਕੰਬਾਈਨ ਦਾ ਪ੍ਰਾਈਸ ਰੱਖੇਗਾ 5,50,000, ਬਾਕੀ ਮੌਕੇ ਤੇ ਲੈਸ ਜਾਊਗਾ। ਤੇ ਮਾਲਕ ਵੀਰ ਦਾ ਕੰਟੈਕਟ ਨੰਬਰ 98-768 60-646 98-768 60-646। ਪ੍ਰੀਤ 2019 ਮਾਡਲ ਕੰਬਾਈਨ ਹੈ ਤੇ ਆਲ ਓਰੀਜਨਲ ਸ਼ੋਰੂਮ ਕੰਡੀਸ਼ਨ ਵਿੱਚ ਕੰਬਾਈਨ ਖੜੀ ਹੈ ਤੇ ਸਿਰਫ 400 ਘੰਟਾ ਚੱਲੀ ਹੀ ਹੈ। ਪੰਜਾਬ ਨੰਬਰ ਹੈ ਤੇ 90-95 ਪੈਸੇ ਕੰਬਾਈਨ ਦੀ ਕੰਡੀਸ਼ਨ ਪਈ ਹੈ। ਤੇ ਬਾਈ ਵੱਲੋਂ ਇਸ ਕੰਬਾਈਨ ਦਾ ਪ੍ਰਾਈਸ ਰੱਖਿਆ 20,50,000, ਬਾਕੀ ਮੌਕੇ ਤੇ ਲੈਸ ਜਾਵੇਗਾ। ਤੇ ਇਹ ਕੰਬਾਈਨ ਮਾਨਸਾ ਏਰੀਏ ਵਿੱਚ ਖੜੀ ਹੈ। ਤੇ ਮਾਲਕ ਵੀਰ ਦਾ ਕੰਟੈਕਟ ਨੰਬਰ 88-472 15-906 88-472 15-906। ਤੁਸੀਂ ਇਸ ਨੰਬਰ ਤੇ ਕਾਲ ਕਰਕੇ ਮਾਲਕ ਵੀਰ ਦਾ ਇਹ ਕੰਬਾਈਨ ਖਰੀਦ ਸਕਦੇ ਹੋ। SMS ਵੀ ਲੱਗਾ ਹੈ ਕੰਬਾਈਨ ਨੂੰ ਤੇ ਪੇਟੀ ਬੰਦ ਇੰਜਨ ਕੰਬਾਈਨ ਦੇ ਉੱਪਰ ਲਾ ਲਈ ਨੂੰ। ਬਲਕਾਰ 654 2013 ਮਾਡਲ ਕੰਬਾਈਨ ਹੈ ਤੇ 70 ਪੈਸੇ ਕੰਬਾਈਨ ਦੇ ਨਾਲ ਦੇ ਟਾਇਰ ਨੇ ਤੇ ਬੈਕ ਹੈਗੇ ਨੇ 85 ਪੈਸੇ। 5 ਗੇਅਰ ਤੇ ਪੇਟੀ ਬੰਦ ਇੰਜਨ ਹੈ। ਪੰਜਾਬ ਨੰਬਰ ਹੈ ਤੇ SMS ਵੀ ਲੱਗਾ ਹੈ ਕੰਬਾਈਨ ਨੂੰ। ਤੇ ਇਹ ਕੰਬਾਈਨ ਤਲਮੰਡੀ ਸਾਬੋ ਏਰੀਏ ਵਿੱਚ ਖੜੀ ਹੈ ਤੇ ਬਾਈ ਵੱਲੋਂ ਇਸ ਕੰਬਾਈਨ ਦਾ ਪ੍ਰਾਈਸ ਰੱਖਿਆ ਗਿਆ 11,20,000, ਬਾਕੀ ਮੌਕੇ ਤੇ ਲੈਸ ਜਾਵੇਗਾ। ਤੇ ਮਾਲਕ ਵੀਰ ਦਾ ਕੰਟੈਕਟ ਨੰਬਰ 94-636 039 07 94-636 039 07। ਤੁਸੀਂ ਇਸ ਨੰਬਰ 'ਤੇ ਕਾਲ ਕਰਕੇ ਮਾਲਕ ਵੀਰ ਤੋਂ ਇਹ ਕੰਬਾਈਨ ਖਰੀਦ ਸਕਦੇ ਹੋ। ਜੇਕਰ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਕਰੋ ਜੀ। ਧੰਨਵਾਦ। Subscribe now and press the bell icon.